والسلام صلواتك عليه وعلى آبائه في هذه الساعة وفي كل ساعة من ساعة الليل والنهار وليا وحافظا وقائدا وناصرا ودليلا وعينا حتى تسكنه ورزقا وتمتعه فيها طويلا يا رب محمد وآل محمد رب صل على محمد وآل محمد وأجل فرجهم وساهلهم وخرجا بابا سے بلند تر صلوات اگر بلند پڑھ سکتے ہو تو اس کو بھی ایک بلند صلوات جناب کافی مومن جمع ہو اتنا بڑا اجتماع ہے صادق آل محمد فرمیندے ہیں جڑا بندہ سڑی ذات تے درود بھیجے پوری زندگی اس بندے دے رزق وچ کمی نہیں آندی اونچی صلوات سبحان اللہ وارث نسل محمد وارث خون محمد امام زمانہ دی آمد تے جس عزادار دا جتنا دل مچلدا ہے جتنا دل دھڑکدا ہے اتنی بلند صلوات قرآن مل کے سجاد بلند کر کے نعرہ حیدری حسینیت یزیدیت آل محمد دشمن دلانت پاک بی بی دے قاتل دلانت آزادار ماتمیہ دے دشمن دلانت حضرت امام حسین علیہ السلام دا احسان اس بندے کو جتنا یاد ہے کوشش کرے اتنی بلند صلوات سب تو پہلے دعا ہے اللہ مانی نے مجلس قبلہ کعبہ مخدوم بابا سید اصغر شاہ صاحب دی توفیقات اضافہ فرماوے تو سب جتنے مجلس لائٹ ہو رہا ہے مالک تو رہا ہے قبول فرماوے جتنے جمعین مالک گناہ معاف فرماوے اتنا بڑا اجتماع ہے ہر بندہ اس یقین علمینہ کے اکتان دعا ماندے جلد قبول ہون دی جائے مجلس حسین ایک بندہ مولا علی علیہ السلام دے کول آیا سلام بادشاہ فرمائے میرا بھی سلام اس کا مولا دعا منگدا تے قبول نہیں ہوندی مولا جڑی بھی دعا منگا تے قبول نہیں ہوندی تو میرے امام فرمایا کیویں دعا منگدا ہے اس کا مولا باندھا مسلے تے جڑے ویلے بھی عبادت کراں اپنے واسطے دعا منگدا تے قبول نہیں ہوندی تو میرے امام فرمائے اگر تو چاہنے جو تیری دعا قبول ہوے تب اپنے واسطے نہ منگی کر مولا حاجت مینو ہے تو اپنے واسطے نہ منگا تو ہور کہندے واسطے منگا علی علیہ السلام فرمائے اگر تو چاہنے جو تیری دعا قبول ہوئے تو میرے دوسرے آزادار واسطے مانگ میں تیری قبول کرے تو اتنے ڈھیر سارا اجتماع ہے امین ہر بندہ کہ اللہ کوئی بیمار ہے صحت یابی عطا فرمائے کوئی بھی اولاد ہے مالک اولاد عطا فرمائے بہت بڑی دعا تیرے حق وچ کر رہی ہاں ہر بندہ امین ضرور آکھے اللہ اس ویلے تک کہیں گدار کو موت نہ دے جب تک وہ 14 کا سوار نہ بن جائے لکھاں کروڑاں دی ایک دعا ہے 12ویں حجت اجل ظہور ہوئے مالک اس قابل بناوے جو 12ویں دی زیارت نصیب ہو جائے مکمل دعا ہے تو سمردی نہ لمین آکھی اگر اس دعا تے کہ مومن امین نہ آکھا تو میرا دل دکھ سی اللہ اتنے تک کہیں مومن کو موت نہ دے جتنے تک اس بندے تے 14 راضی نہ ہو جائے سلوات پڑھو میں ذکر پاک شروع کروں اے جادہ ذکر پاک شروع کریے الحمدللہ حکم بھائی قبلائی صاحب دا حاضری ہو گئی تھوڑے چہرے دی زیارت نصیب ہو گئی تے ڈھیر سارا سفر کیتے تھوڑی زیارتاں واسطے بالکل ہی میں تھوڑے کروڑ پکے چ پہلی دفعہ حاضر تھیاں میں تھوڑے مزاجاں تو واقف نہیں جو تساں کیڑی گل تے بولیندے ہو کیڑی گل تے ہاتھ چیندے ہو مگر اتنا جان دیا جتھے امام ایک ہوئے اتھے میلاد سے ایک ہی میرے تو پہلے قبلائی صاحب بہت ہی اچھے انداز مولا دا ذکر کر گئے میرے بعد بھی ڈھیر سارے مولا دے مداح خان ہیں جنہاں کو پڑھنا ہے ایران دا وسطہ بادشاہ ہے میں اپنی گل شروع کر دیتی ہوں
इस अपने वजीर को सदाए, वजीर को सद के आदे सलाह दे कम वह करा जड़े कम इस अल्लाह भी राजी मोहम्मद भी राजी पंचतन पाक भी राजी और दुनिया आले भी भाई कम वो करा जड़े कम इस हर कोई राजी हो बजे पहला जो भला इज्जत वाले मोहम्मद दा थोड़ी झोलिया तक पहुँचा बड़ा चाहना उसके बाद ही पता लग वैसी जो कितनी मेंबर दी बारगाह च नौकरी है वजीर आदे अल्लाह को राजी करना ही मोहम्मद को राजी करना ही पंचतन पाक को राजी करना ही दुनिया आले को राजी करना ही यानी सारा को राजी करना ही तो इमाम रज़ा बादशाह दा रोज़ा पढ़वा इमाम रज़ा बादशाह दा रोज़ा बनवा बुजुर्ग को सलाह पसंद आ गई रोज़ा बन गया बात को जर से बाद इस वजीर को सदाए वजीर को सर क्या दे सलाह दे मैं वत कम ओ करा एक सलवात पढ़ो सारे उची आवा आओ बिस्मिल्लाह भलाई तकलीफ करो सारे उची आवाज ये ठीक है मैं पूरा टाइम दे आओ बिस्मिल्लाह आओ कर लो किसी तारफ दे मोहताज नहीं मेरे बुजुर्ग मेरे उस्ताद का मुकाम रख दें किबला मलिक अली अब्बास अलवी साहब मौला इन्हां दे सफर बेखतर फरमावे तवज्जो है ना मेरे पास अल्लाह को राजी करना ही मोहम्मद को राजी करना ही पंचतन पाक को राजी करना ही दुनिया वाले को राजी करना ही तो इमाम रज़ा बादशाह दा करोड़ पक्या लो सलाह पसंद आ गई रोजा बन गया वाते वजीर को सदाए वजीर को सर क्या दे वला सलाह दे कम वो करा जड़े कम चला भी राजी मोहम्मद भी राजी पंचतन पाक भी राजी दुनिया वाले भी राजी वजीर आदे अल्लाह को राजी करना ही मोहम्मद को राजी करना ही पंचतन पाक को राजी करना ही दुनिया वाले को राजी करना ही तम मसूम है कौन दरोसा बनवा एमे आ चला एमे आ रे हद से हैदरी मसूम है कौन दा रोजा बनवा सलाह पसंद आ गई रोजा बन गया बस इो मजमून की सदा जी समझ गए हो हूँ फजैल की मेराज है बात इस वजीर को सदाए वजीर को सर क्या दे दो कम किए मैं तुहाड़ी मर्जी नाल तुसा कह मां मैं रज़ा दा रोज़ा बनवा मैं बनवाए तुसा कह मसूम कुम दा रोज़ा बनवा मैं बनवाए दो कम किए मैं तुहाड़ी मर्जी नाल ते दौलत ज्यादा जमा हो गई है मेहरबानी परमेश्वर साहब मिलके सारे गवाही दियो हैदरी दौलत ज्यादा जमा हो गई है दो कम किए मैं तुहाड़ी मर्जी नाल हुण ही कम करना है मैं अपनी मर्जी नाल वजीर आदे साड़ी मर्जी नाल ते इमाम रज़ा दा रोज़ा बनवाए साड़ी मर्जी नाल ते मसूम कुम दा रोज़ा बनवाए दो कम किए ते साड़ी मर्जी नाल अपनी मर्जी नाल केड़ा कम करना ही बोले हो जाना बोलन इमाम रज़ा बादशाह नूं चंगा लगता होवे जड़ा बंदा हाजिर बैठा है वजीर दे पास देख के आदे अरे ऐरान च वो बंदा मेरे सामने खेना हो जड़ा अली बादशाह की सोहनी तारीफ करेगा क्या बात है यार अस्सलाम वालेकुम हैदरी जड़ा अली बादशाह की सोहनी तारीफ करेंदा होवे वजीर टुरा करोड़ पक्के आलियो पहुंचा हुसैन बादशाह दे जाकिर दे कोल किबला मैं जाकिर आदराना ई जाकिर दा नाम है हफ्तबंद काशी ठीक है जी तवज्जो मेरे ले पास रख सो हफ्तबंद काशी भाई जान एक टुरा बादशाह दे दरबार च आए हुण रश लगा होए पैर रखण दी जा कोई नहीं बादशाह देख के आ जाए हफ्तबंद काशी है वहां के जी आ हुसैन दा जाकिर है वहां के जी आ आधे तारीफ कहती करे ने आधे ऊंधी करे ना जब सदका कनात रस पे खा लिया है तोरे हाथ सलामत हो बिस्मिल्लाह तोरे हाथ सलामत हो बादशाह देख क्या दे अगर ये गाल है दहाड़ियां में मेरे दरबार है रोजाना आके पढ़े हुसैन दी मजलिस ते रोजाना दा एक सौ रुपया तेन मैं देंदा रहा मैं थोड़े समझाने वास्ते हूँ बुलेंदे माशाला सारे पे हो मेरी उम्मीद तो सोना बोले हो जेड़ा बंदा मोमिन अख तू चुकाई वदा है उन मेहरबानी करे सी मेरे नाल जाकिर दा सौ सौ गिणसी आंदा पहले दी आया कितना बोलो ना यार दूजे दी आया त्रीजे दी आया नामे दी आया आखिरी दी आया ई मजलिस पड़ी ई मेंबर छोड़ा इं के सही मैं लगा वजा बादशाह के माशाल्लाह
ਹੁਣ ਐਡੇ ਪੁਰਾਣੇ ਅਜ਼ਾਦਾਰ ਹੋ, ਮੇਰੀ ਲੱਖ ਮਜਾਲ ਮਾਵਾਂ ਦੀਆਂ ਝੋਲੀਆਂ ਤੂੰ ਅਜ਼ਾਦਾਰ ਹੋ, ਹੁਣ ਐਡੇ ਸੋਹਣੇ ਮਾਹੌਲ 'ਚ ਕਿਬਲਾ ਕਮ ਅਜ਼ ਕਮ ਉਹ ਬੰਦਾ ਮੇਰੇ ਨਾਲ ਨਾ ਬੋਲੇ ਜਾਂ ਕਦੀ ਜ਼ਾਕਰ ਨਾ ਟੋਰਾ ਹੋਵੇ। ਦਾਦ ਨਾ ਡੇ ਖਿਲੋ ਤੇ ਬੈਠੇ ਯਾਰ, ਜ਼ਾਕਰ ਕੋ ਖਾਲੀ ਇੱਥੇ ਟੋਰੋ ਲਗਾਵੇ ਸੀ, ਬੋਲੋ ਜਿਹੜਾ ਨਹੀਂ ਬੋਲੇ ਨਹੀਂ ਇਵੇਂ ਕਰੋ। ਇਹ ਕਿ ਮੈਂ ਲਗਾਵਾਂ ਜਾਂ ਬਾਦਸ਼ਾਹ ਕਮਾਈ ਸਕਦਾ, ਇਹ ਕਿ ਮੈਂ ਲਗਾਵਾਂ ਜਾਂ ਬਾਦਸ਼ਾਹ ਕਿ ਮਾਸ਼ਾਅੱਲਾ, ਇਹ ਜਿਹੜਾ ਚੌਥੀ ਦਫ਼ਾ ਕਿ ਲਗਾਵਾਂ ਜਾਂ ਬਾਦਸ਼ਾਹ ਕਮਾਲਾ, ਮੈਂ ਤਾਂ ਕੁਤਰਾ ਦਫ਼ਾ ਕਹਿ ਮਾਈ ਤਾਂ ਤੂੰ ਵਹਿੰਦਾ ਕਿਉਂ ਨੂੰ? ਆਹਦੇ ਪਹਿਲੇ ਦੀਆਂ ਤੂੰ 100 ਦਿੱਤਾ ਏ, ਦੂਜੇ ਦੀਆਂ ਤੂੰ 100 ਦਿੱਤਾ ਏ, ਨਾਵੇਂ ਦੀਆਂ ਤੂੰ 100 ਦਿੱਤਾ ਏ, ਆਖਰੀ ਡੀ ਮਜਲੇ ਸੀ ਮੈਂ ਚੰਗੀ ਪੜ੍ਹੀ ਹੈ, ਮੇਰੇ ਦਿਲੇ ਛਾਈ ਬਾਦਸ਼ਾਹ ਨਿਆਸ, ਪਹਿਲੇ ਡੀ ਤੂੰ ਜ਼ਿਆਦਾ ਦੇ ਸੀ, ਤੁਸੀਂ ਨਿਆਦ ਨਹੀਂ ਦਿੱਤੀ, ਬੋਲਿਓ ਜਿੱਦਾਂ ਬੋਲਣੀ ਮਾਂ ਮੇਰੇ ਦਾ ਨੂੰ ਚੰਗਾ ਲੱਗਦਾ ਹੋਵੇ ਕਰੋੜ ਪੱਕਿਆ ਲਿਓ, ਕਹਿੰਦਾ ਪਹਿਲਾਂ ਤੂੰ ਠੀਕ ਬੋਲੇ ਤਾਂ ਚੁਗਲੇ ਦੀ ਕੀਮਤ ਦਾ ਨਹੀਂ ਹੁੰਦੀ, ਬਾਦਸ਼ਾਹ ਦੇ ਪਾਸ ਦੇ ਕਦੇ ਨੌ ਦੀ ਜੋ ਅੰਦਰ ਆਏ, ਮੇਰੇ ਪਿਓ ਦੀ ਤਾਰੀਫ ਕਰੇ ਤਾਂ ਰਹੇ, ਦਾਵੇਂ ਦੀ ਦੁਨੀਆ ਲਵਾਜ ਉਹਦੇ ਕੋਲ ਖਿੜ ਜਾਂਦੀ, ਤਾਰੀਫ ਕਰੇ ਦਾ ਰਹੇ ਤਾਰੀਫ ਕਰਦਾ ਰਹੀ ਹੈ। ਬਾਬਾ ਜੀ ਮੈਂ ਆਦਰ ਆ ਨਾ ਅਕੀਦੇ ਦਹਾ ਪੱਕਾ, ਮਜਲਿਸ ਵਿੱਚ ਬੰਦਾ ਬੋਲੇ ਤਾਂ ਬੰਦਾ ਸੋਹਣਾ ਲੱਗਦਾ ਹੈ, ਆਪ ਜ਼ਮਜ਼ਮ ਨਾਲ ਥੁਲੀਆਂ ਹੋਣਗੀਆਂ ਜ਼ਬਾਨਾਂ ਜਿਹੜੀਆਂ ਸਿੱਖ ਰਹੇ ਅਲੀਏ ਛੋਲੇ ਦੀਆਂ, ਬਾਦਸ਼ਾਹ ਨੇ ਬਾਦਸ਼ਾਹ ਦੇ ਕੇ ਆਦੇ ਨਿਆਜ਼ ਨਾ ਦੇਵੇ ਹਾਂ ਤਾਨਾ ਨਾ ਮਾਰੇ। ਅਗਲੀ ਜਿਹੜੀ ਸਤਰ ਆਖੀਏ ਮੈਂ ਆਦਾ ਪੜ੍ਹੇ ਕੋਈ ਹੋਰ ਆ, ਮੈਂ ਸੁਣਾ ਤਾਂ ਵਾਹਵਾ ਕਰਾਂ ਹਾਂ, ਜੁਮਲੇ ਦੇ ਵਿੱਚ ਮਾਰਫਤ ਇਤਨੇ ਜਿਤਨਾ ਬੋਲੇ ਸੋ ਦੁਆ ਕਰੇ ਸਾਂ, ਇਹ ਮੈਂ ਵਹਿੰਦਾ ਪਈਆਂ ਨਜਫ ਤੁਹਾਡੇ ਹਸਲਾ ਮਤ ਹੋਣ ਬਿਸਮਿਲਾ, ਤ੍ਰੀਜੇ ਡੀ ਤੇਰੇ ਦਰਬਾਰ ਵਿੱਚ ਆ ਕੇ ਮੈਂ ਤੇ ਕੁਡਿਖੇ ਸਾਂ, ਨੌਕਰ ਔਰ ਸਰਦਾਰ ਦੀ ਅਦਾਇ ਚ ਫਰਕ ਕੀ ਹੈ, ਸਦਕੇ ਜਾਵਾਂ ਮਿਲ ਕੇ ਖਤਮ ਹੈ ਕੁਰਾਨ ਹੈਦਰੀ, ਮੈਂ ਤੇ ਗੁਆ ਕੇ ਡਿਖੇ ਸਾਂ ਬਈ ਨੌਕਰ ਕਿਵੇਂ ਦਿੰਦੇ ਨ, ਸਰਦਾਰ ਕਿਵੇਂ ਅਤਾ ਕਰਦੇ, ਇਹ ਉੱਥੋਂ ਟੁਰਾ ਪਹੁੰਚਾ ਨਜਫ ਮੁਕਤਸਰ ਕਰ ਰਿਹਾ, ਇਹ ਮੌਲਾ ਦੇ ਰੋਜ਼ੇ ਤੇ ਬੈਠਾ ਹੈ, ਬਾਈ ਜਾਨ ਤੁਹਾਡੇ ਪਾਸ 70 ਰੁਪਇਆ ਦਾ, ਇਹ ਜਿਵੇਂ ਨੌਕਰ ਮਾਲਕ ਨਾਲ ਹੋਜ ਦੀਆਂ ਗੱਲਾਂ ਕਰਦੇ, ਇਹ ਦੋਵੇਂ ਹੱਥ ਰੱਖੀ ਬੈਠਾ ਹੈ, ਆਦੇ ਬੈਠੇ ਮੌਲਾ ਦਾਵਾ ਵੱਡਾ ਕਰ ਆਇਆ, ਮੈਨੂੰ ਇਤਨਾ ਇੱਕ ਅਤਾ ਕਰੋ ਜੋ ਮੈਂ ਬਾਦਸ਼ਾਹ ਦਾ ਵੰਚ ਕੇ ਮੂੰਹ ਬੰਦ ਕਰਾਂ। ਭਜਨ ਇੱਕ ਕਾਗਜ਼ ਸੀ ਭਾਈ, ਮੈਂ ਕੋਈ ਇਤਨਾ ਕਤਾ ਕਰੋ ਜੋ ਬਾਦਸ਼ਾਹ ਦਾ ਵੰਚ ਕੇ ਮੂੰਹ ਬੰਦ ਕਰਾਂ, ਉੱਥੇ ਹੀ ਰੋਂਦਾ ਬੈਠਾ ਹੀ ਖੁਦਾਮ ਆਏ, ਉਹ ਕੋਈ ਚਿੱਠ ਦਿੱਤੀ ਹੈ, ਉੱਤੇ ਇੱਕ ਐਡਰੈਸ ਲਿਖੋ ਆਈ ਹੁਸੈਨ ਦਾ ਲਾਕਰ ਪਹੁੰਚਾਈ ਐਡਰੈਸ ਤੇ, ਦੋ ਅਲਮਾਂ ਦੇ ਦਰਮਿਆਨ ਖੜਾ ਹੱਥ ਗਾਦੀ ਦੇ ਅਲਮ ਦੇ ਸਾਹਮਣੇ ਕਰਕੇ ਕਰੋੜ ਪੱਕੇ ਲੋ, ਏਡੀ ਵੱਡੀ ਸਤਰ ਰੱਖਣਾ ਚਾਹੁੰਦਾ ਮੈਂ, ਆਦਾ ਅਗਲੀ ਹੀ ਤਾਰੀਖ ਤੱਕ ਬੋਲੇ ਤੇ ਜੁਮਲੇ ਦਾ ਹੱਕ ਦਾ ਨਹੀਂ ਹੁੰਦਾ, ਇਹ ਦਰਵਾਜ਼ਾ ਖਟਕਾਏ ਉਹ ਐਡਰੈਸ ਤੇ ਆ ਕੇ ਅੰਦਰੋਂ ਇੱਕ ਬੰਦਾ ਆਏ, ਇਹ ਆਖਿਆ ਇਹ ਰੁਕਾਂ, ਉਸ ਆਖਿਆ ਇਹ ਅਮਾਨਤ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਯਾਰ, ਮਿਲ ਕੇ ਹੱਥ ਚ ਹੈਦਰੀ, ਇਹ ਆਖਿਆ ਇਹ ਰੁਕਾਂ, ਆਖਿਆ ਇਹ ਅਮਾਨਤ, ਅਮਾਨਤ ਕਿਆ ਹੈ, ਇੱਕ ਮੋਤੀ ਆਈ, ਸੱਤ ਦਫ਼ਾ ਈਰਾਨ ਤਬਾਹ ਹੋਵੇ ਇਸ ਮੋਤੀ ਨਾਲ ਆਬਾਦ ਹੋ ਸਕਦਾ ਹੈ, ਉਹ ਮੋਤੀ ਚਾਇਸ ਉਸ ਆਖਰੀ ਗੱਲ ਜੀ ਜੇਬ ਵਿੱਚ ਪਾਇਸ, ਵਾਜਪੇਈ ਹੈ, ਹੁਣ ਰਸ਼ ਲੱਗੋ ਏ ਦਰਬਾਰ ਵਿੱਚ, ਬੰਦੇ ਇੰਤਜ਼ਾਰ ਵਿੱਚ ਹਨ, ਬਈ ਅਗਰ ਨਿਆਜ਼ ਗਹਿਣਾ ਆਇਆ ਤਾਂ ਠੀਕ ਹੈ ਬਿਸਮਿਲਾ, ਨਹੀਂ ਤਾਂ ਤਾਨੇ ਸਾਰੇ ਰਲ ਕੇ ਮਰੇ ਸੀ। ਹੁਣ ਬਾਦਸ਼ਾਹ ਡਿੱਠਾ ਹਫਤਬੰਦ ਕਾਸ਼ੀਏ, ਉਹ ਕਹੇ ਜੀ ਆ, ਉਹ ਤੂੰ ਉਹ ਹੁਸੈਨ ਦਾ ਕਰਨਾ ਹੈ, ਉਹ ਕਹੇ ਜੀ ਆ, ਉਹ ਆਖੇ ਨਜਫ ਵਿੱਚ ਹੋ ਆਏ, ਉਹ ਕਹੇ ਜੀ ਆ, ਉਹ ਆਖੇ ਕਾਸ਼ਾ ਗਹਿਣਾ ਹੈ, ਹਾਏ ਹਾਏ ਇਹਦੇ ਪਾਸੇ ਦੇਖ ਕੇ ਦੇ ਅੱਗੇ ਕਦੇ ਉਹ ਦਰਬਾਰ ਤੋਂ ਕੋਈ ਖਾਲੀ ਮਿਲਦਾ ਹੈ, ਨਿਆਜ਼ ਗਹਿਣਾ ਹੈ, ਉਹ ਆਖੇ ਜੀ ਆ, ਉਹ ਡਿਖਾ ਸਕਦਾ ਹੈ, ਆਖਰੀ ਗੱਲ ਜੀ ਫਜ਼ਾਇਲ ਦੀ, ਉਹ ਕਹੇ ਆ ਵੇਖ, ਜਦੋਂ ਬਾਦਸ਼ਾਹ ਮੋਤੀ ਡਿੱਠਾ ਵੇਖ ਕੇ ਆਦੇ ਦੇਣਾ ਹੈ, ਕਿਤਨੇ ਹੱਥ ਹਨ ਜਿਹੜੇ ਬਣੇ ਮੁਹੱਬਤ ਅਲੀ ਵਾਸਤੇ, ਹੁਣ ਉੱਠ ਸਨ ਤੇ ਮੈਂ ਉਹਨਾਂ ਚਿਹਰਾਂ ਦੀ ਜ਼ਿਆਰਤ ਕਰੇ ਸਾਂ, ਉਹਨਾਂ ਹੱਥਾਂ ਦੀ ਜ਼ਿਆਰਤ ਕਰੇ ਸਾਂ, ਵੇਖ ਕੇ ਆਦੇ ਦੇਣਾ ਹੈ, ਉਹ ਆਖੇ ਨਹੀਂ, ਉਹ ਆਖੇ ਦੇਣਾ ਹੈ, ਉਹ ਆਖੇ ਨਹੀਂ, ਉਹ ਆਖੇ ਵਿਚੇਨਾ ਹੈ, ਉਸ ਆਖਿਆ ਹਾਂ, ਆਦੇ ਕੀਮਤ ਲਾ, ਬਾਈ ਜਾਨ ਦੁਆ ਫਰਮੇਸੋ, ਆਦੇ ਕੀਮਤ ਲਾ, ਉਹ ਆਖੇ ਤੂੰ ਕੀਮਤ ਲਾ,
ਆਦੇ ਇਹ ਸ਼ਾਹੀ ਤੂੰ ਸੰਭਾਲ, ਇਰਾਨ ਤੇ ਕਰ ਹਕੂਮਤ ਤੂੰ, ਸਫ਼ਰ ਕਰਕੇ ਆਇਆ, ਅਗਰ ਮੈਂ ਬੋਲੋ ਤੇਰਾ ਪੰਜ ਕਰਕੇ ਕਿਉਂ ਆਇਆ, ਬੰਦਾ ਬੈਠਾ ਨਹੀਂ ਜਿਹੜਾ ਹੁਣ ਨਾ ਬੋਲੇ, ਇੱਜ਼ਤ ਅਲੀ ਦਾ ਜੁਮਲਾ ਤੇਰੀ ਝੋਲੀ ਤੱਕ ਪਹੁੰਚਾਉਣਾ ਚਾਹੁੰਦਾ, ਦੇਖਣਾ ਚਾਹੁੰਦਾ ਅਲਾਦਾਰ ਕਿਤਨੀ ਦੁਆ ਕਰੇ ਦੇ, ਉਹ ਆਖੇ ਕਈ ਸੂਰਤ ਦੇ ਵਿੱਚ ਇਹਨਾਂ, ਉਸ ਅੱਗੇ ਕੀਮਤ ਲਾ, ਉਹ ਅੱਗੇ ਸ਼ਾਹੀ ਤੂੰ ਸੰਭਾਲ, ਉਹ ਅੱਗੇ ਉਹ ਕਿਵੇਂ, ਉਸ ਅੱਗੇ ਜਿੰਨਾ ਤੇ ਕੋ ਦਿੱਤੀ ਹੈ ਉਹਨਾਂ ਮੈਂ ਕੋ ਆਖਿਆ, ਜਿੰਨਾ ਮੈਂ ਕੋ ਦਿੱਤੀ ਉਹਨੇ ਕਿ ਸੱਤ ਦਫ਼ਾ ਇਰਾਨ ਤਬਾਹ ਹੋਵੇ, ਇਹ ਮੋਟੀ ਨਾਲ ਆਬਾਦ ਹੋ ਸਕਦਾ ਹੈ, ਠੀਕ ਦਾ ਹਿਸਾਬ ਤੇ ਤੂੰ ਬਦੇਣਾ, ਛੀ ਦਾ ਕੋਣ ਦੇ ਸਕਦਾ, ਮਿਲ ਕੇ ਖਤਮ ਹੈ ਕੁਰਾਨ ਹੈਦਰੀ ਜੀ, ਉਹ ਆਖਿਆ ਕੈ ਸੂਰਤ ਦੇਣਾ ਹੈ, ਉਹ ਆਖਿਆ ਇੱਕ ਸੂਰਤ ਦੇਣਾ, ਅੱਗੇ ਕਿਹੜੀ ਸੂਰਤ, ਉਹ ਆਖੇ ਤੂੰ ਲੈ ਤਖ਼ ਤੂੰ, ਤੂੰ ਲੈ ਨਤੀਜਾ ਪੇ ਦੇਣਾ, ਤੂੰ ਲੈ ਤਖ਼ ਤੂੰ, ਮੈਂ ਨਾ ਆਪਣੇ ਘਰ, ਮੈਂ ਬਹਾਨਾ ਆਪਣੇ ਕੱਚੇ ਮਕਾਨ ਵਿੱਚ, ਤੂੰ ਮੇਰੇ ਘਰ ਆ, ਪੈਰਾਂ ਚੁਨਾ ਲੈਣ ਲਹਾ, ਗੱਲ ਚ ਕਾਲਾ ਕੱਪੜਾ ਪਾ, ਪੜ ਅਲੀ ਦਾ ਕਸੀਦਾ ਕਰ, ਅਲੀ ਦੀ ਜ਼ਿੰਦਗੀ ਅਲੀ ਦੀ ਮੁਹੱਬਤ ਚ ਮੋਤੀ ਦੇ ਛੁੜੇ ਸਨ, ਨਾ ਤਖ ਦੀ ਲੋੜ ਹੈ ਨਾ ਪਖ ਦੀ ਲੋੜ, ਤੇਰੇ ਹੱਥ ਮਿਲ ਕੇ ਨਾਰਾ ਹੈ ਦਰੀ, ਨੌਕਰ ਹੋ ਗਏ ਜੀ, ਨੌਕਰ ਹੋ ਗਿਆ, ਨੌਕਰ ਹੋ ਗਿਆ, ਸਾਰੇ ਬੋਲੋ ਹੈ ਦਰੀ, ਨਾ ਤਖ ਦੀ ਲੋੜ ਹੈ ਨਾ ਬਖ ਦੀ ਲੋੜ ਹੈ, ਇਹਨਾਂ ਨੂੰ ਸੋਚ ਨਹੀਂ ਇਹਨਾਂ ਨੂੰ ਮਨ, ਕਿ ਬਲਾ ਹਾਈ ਸਾਹਿਬ ਮੇਰੇ ਤੋਂ ਪਹਿਲੇ ਪਿਆ ਦਿੰਦਾ, ਮੈਂ ਅਲਮ ਹੱਥ ਨਪ ਕੇ ਪਿਆ ਦਾ, ਇਹਨਾਂ ਨੂੰ ਸੋਚ ਨਹੀਂ ਇਹਨਾਂ ਨੂੰ ਮਨ, ਜੈ ਮੰਨਾ ਹੀ ਉਹ ਸਲਮਾਨ ਬਣਾਏ, ਜੈ ਸੋਚਾ ਹੀ ਉਹ ਸ਼ੈਤਾਨ ਬਣਾਏ, ਜਿੰਦਾ ਉਹ ਸਲਾਮਤ ਰਹੋ, ਇਹ ਨਗਰੀ ਕਿਆਮਤ ਤੱਕ ਆਬਾਦ ਰਹੇ, ਕਿ ਬਲਾ ਮਖਦੂਮ ਸਾਹਿਬ ਦੀ ਮਾਲਕ ਜ਼ਿੰਦਗੀ ਦਰਾਜ ਫਰਮਾਵੇ, ਅਜ਼ਾਦਾਰੀਆਂ ਇਹ ਹੁਸੈਨ ਬਾਦਸ਼ਾਹ ਦੀ ਮਜਲਸਾਂ ਨਸਲਾਂ ਜਾਰੀ ਰਹੇ, ਲਓ ਮਾਰੇ ਮੁਸਲਮਾਨਾਂ ਹੁਸੈਨ ਦੀ ਧੀ ਕੋ, ਮਾਲਿਕ ਤੁਹਾਡੀ ਹਾਏ ਕਬੂਲ ਫਰਮਾਵੇ, ਹਾਲ ਆਪਣੇ ਕਹਿ ਗਮ ਵਿੱਚ ਕਦੇ ਹਾਏ ਨਾ ਕਰੋ, ਵਜਨ ਥੋੜ੍ਹਾ ਜਿਹਾ ਆਵਾਜ਼ ਵਧਾ ਦਿਓ, ਫਜ਼ਾਇਲ ਵਿੱਚ ਹੋ ਪੈਂਦੇ ਮਸਾਹ ਵਿੱਚ, ਮਜਲੇ ਸੀ ਜਾਏ ਬੈਠੇ ਹੋ, ਕੋਈ ਇੱਕ ਕਿਲੋਮੀਟਰ ਤੋਂ, ਕੋਈ ਦੋ ਕਿਲੋਮੀਟਰ ਤੋਂ, ਕੋਈ ਹੱਦ ਕਹਿ ਪੰਜ ਕਿਲੋਮੀਟਰ ਤੋਂ ਆਇਆ ਹੋ ਸੀ, ਮੈਨੇ ਸਵਾਰਗਾਹ ਦੀ ਇੱਜ਼ਤ ਦੀ ਕਸਮ ਹੈ, ਮਜਲਿਸ ਵਿੱਚ ਕੋਈ ਉਹ ਮਹਿਮਾਨ ਹੈ ਜਿਹਨਾਂ ਸ਼ਾਮ ਮੰਨਣਾ ਹੈ, ਉਹ ਜ਼ਾਕਰ ਕੋ ਸੁਣਨ ਨਹੀਂ, ਤੁਹਾਡੀ ਇਹ ਹਾਏ ਸੁਣਨ ਵਾਸਤੇ, ਜਿਹੜੀ ਆਉਂਦੀ ਸਾਰਿਆਂ ਤੋਂ ਪਹਿਲੇ, ਵਹਿੰਦੀ ਸਾਰਿਆਂ ਤੋਂ ਬਾਅਦ, ਬਹੁ ਮਾਰੇ ਮੈਂ ਕਿ ਮੁਸਲਮਾਨਾਂ ਹੁਸੈਨ ਬਾਦਸ਼ਾਹ ਦੀ ਧੀ ਤੂੰ, ਕਰਬਲਾ ਦੀ ਜੰਗ ਵਿੱਚ ਅਗਰ ਇਹ ਡੂ ਭੈਣ ਭਰਾ ਨਾ ਹੁੰਦੇ ਤਾਂ ਕਰਬਲਾ ਦੀ ਜੰਗ ਸਿਆਸੀ ਜੰਗ ਆਈ, ਭਰਾ ਦਾ ਨਾਮ ਹੈ ਅਸਗਰ, ਭੈਣ ਦਾ ਨਾਮ ਹੈ ਸਕੀਨਾ, ਭਰਾ ਦਾ ਨਾਮ ਹੈ ਅਸਗਰ, ਭੈਣ ਦਾ ਨਾਮ ਹੈ ਸਕੀਨਾ, ਬਜਨ ਭਰਾ ਦੀ ਉਮਰ ਆਈ 6 ਮਹੀਨੇ, ਭੈਣ ਦੀ ਉਮਰ ਆਈ 4 ਸਾਲ, ਕਿਤਨਾ ਮਾਤਮ ਕਰੋ ਤਾਂ ਜੁਮਲੇ ਦਾ ਹੱਕ ਦਾ ਹੋਵੇ, ਪਹਿਲੀ ਸਤਰੀ ਏਡੀ ਵੱਡੀ ਮੈਂ ਸਾਹਿਬ ਦੀ ਪਿਆ ਦਾ, ਭਰਾ ਕੂੰ ਤੀਰ ਉਹ ਲੱਗਾ ਹੈ ਜਿਹੜਾ ਕੱਦ ਤੋਂ ਵੱਡਾ ਹਾਈ ਹੈ, ਦਰਜਾਤ ਬੁਲੰਦ ਹੋਵੇ, ਆਗਾ ਨਸੀਮ ਅਬਾਸ ਰਿਜ਼ਵੀ ਸਾਹਿਬ ਦੇ ਉਹ ਪੜਦੇ ਆਉਂਦੇ ਆ, ਜੋ ਮਾਰਨ ਵਾਲੇ ਦੇ ਹੱਥ ਵੱਡੇ ਆਏ, ਜਿੱਥਾ ਮਰੇ ਬੜੀ ਛੋਟੀ, ਮਰਹਬਾ ਮਰਹਬਾ ਮਰਹਬਾ, ਮਾਲਿਕ ਤੋਰੀ ਹਾਏ ਕਬੂਲ ਫਰਮਾਵੇ, ਔਰ ਨਾਰਾਜ਼ ਨਾ ਥਿਵਾਏ, ਜਿਹੜੇ ਮਜਲਿਸ ਜ਼ਵਾਰ ਬੈਠੋ ਇੱਕ ਦਫ਼ਾ ਹੱਥ ਬੁਲੰਦ ਕਰੋ, ਜਿਹੜੇ ਜ਼ਵਾਰ ਬੈਠੋ ਇੱਕ ਦਫ਼ਾ ਹੱਥ ਬੁਲੰਦ ਕਰੋ, ਅਤੇ ਜਿਹੜੇ ਨਹੀਂ ਗਏ ਦੁਆ ਕਰੀਆਂ, ਮਾਲਿਕ ਤੋਂ ਇਸ ਸਾਲ ਗਿਣ ਵਜੇ, ਮੈਂ ਕਿਬਲਾ ਅਲਵੀ ਸਾਹਿਬ ਇਹ 14 ਰਮਜ਼ਾਨ ਕੋ ਵੱਲੇ ਹੈ, ਭੈਣ ਭਰਾ ਦੀ ਨਗਰੀ 'ਚੋਂ ਹਰ ਜਾਂ 'ਤੇ ਗਏ ਹੈ, ਤੁਸੀਂ ਮੌਲਾ ਦੇ ਢੇਰ ਦਫ਼ਾ ਦੇ ਜ਼ਵਾਰ ਹੋ, ਮਾਲਿਕ ਤੋਂ ਕੋਈ ਗਿਣ ਵਜੇ ਸ਼ਾਮ, ਮੌਲਾ ਹੁਸੈਨ ਬਾਦਸ਼ਾਹ ਦੀ ਕਰਬਲਾ ਵੈਸੋ ਨਾ ਰੋਜ਼ੇ 'ਤੇ ਤਬਸਤਾ ਦੇਖ ਸੋ ਮੌਲਾ ਕੋ, ਬਾਤ ਤੁਸੀਂ ਇਵੇਂ ਆਪਣੇ ਆਪ ਕੋ ਆਖਸੋ, ਯਾਰ ਕੌਣ ਆ ਦੇ ਹੁਸੈਨ ਗਰੀਬ ਹੈ, ਐਡਾ ਸੋਹਣਾ ਪੀਆ ਵਸਤਾ ਹੈ, ਬਸ ਜ਼ਰੀ ਕੁਹਾਨ ਨਾ ਲੈ ਸੋ, ਉਹਨਾਂ ਦੇ ਦੁੱਖ ਖੇਲਾ ਸੋ, ਤੁਹਾਡੀ ਹੈ ਨਿਕਲ ਸੀ, ਬਸ ਤੁਸੀਂ ਵੈਸੇ ਮੌਲਾ ਬਾਂਹ ਸੇ ਹਰਮ 'ਤੇ, ਤੁਹਾਡੀ ਲੁੜਦੀ ਹੋਈ ਹੰਜ ਦੀ ਕਸਮ ਹੈ, ਇਵੇਂ ਜ਼ਰੀ ਕੁਹਾਨ ਨਾ ਲੈ ਸੋ, ਉਹਨਾਂ ਦੇ ਦੁੱਖ ਖੇਲਾ ਸੋ, ਤੁਹਾਡੀ ਹੈ ਨਿਕਲ ਸੀ, ਮੈਂ ਭੈਣ ਭਰਾ ਦਾ ਤਾਜ਼ਾ ਦਵਾਰ ਹੈ, 14 ਰਮਜ਼ਾਨ ਕੋ ਵੱਲਾਂ ਦੂ ਦਫ਼ਾ ਦਾ ਦਵਾਰ ਹਾਂ, ਮਾਲਿਕ ਤੋਂ ਕੋ ਖੇਨ ਵੰਜੇ ਸ਼ਾਮ, ਤੇ ਇਕੱਲੇ ਨਾ ਹੋ, ਨਾਲ ਧੀਆਂ ਵੀ ਹੋਵੇ, ਨਾਲ ਭੈਣਾਂ ਵੀ ਹੋਵੇ, ਯਾਰਾਂ ਪੌੜੀਆਂ ਚਿੱਕੀ ਹੁਸੈਨ ਦੀ ਧੀ ਦੀ ਖਬਰ ਹੈ,
ਰਵਾਰ ਦੇਖਣ ਤਾਂ ਹੁਣ ਹੀ ਪਤਾ ਲੱਗਦਾ ਪਿਆ ਜੋ ਕਬਰ ਚ ਡਰ ਕੇ ਪਈਆ ਦੀ ਹੈ ਨਾ ਇਹ ਅਕਬਰ ਖਰਾ ਹੈ। ਸਦਕੇ ਬਾਬਾ ਸਦਕੇ ਬਾਬਾ ਸਦਕੇ ਬਾਬਾ ਜਾਏ ਹਾਏ ਕੀਤੀ ਹਾਏ ਕਬੂਲ ਹੋਵੇ ਜੀ ਜੀ ਨੌਕਰਾਂ ਬਿਸਮਿਲਲਾ ਨਾ ਇਹ ਅਕਬਰ ਖਰਾ ਹੈ ਨਾ ਇਹ ਚਾਚਾ ਅਬਾਸ ਹੈ। ਏਡੀ ਗਰੀਬ ਹੈ ਹੁਸੈਨ ਦੀ ਥੀ ਜਾਂਦਾ ਹੁਸੈਨ ਤੇ ਬਦਲਾ ਰਹਿ ਗਿਆ ਯੂੰ ਹੀ ਮਸੂਮਾ ਕੁਮਾਰ ਹੈ ਜਾਏ ਅਬਾਸ ਤੋਂ ਬਦਲੇ ਖਿਨਣੇ ਹਨ ਉਹੀ ਮਸੂਮ ਜੀ ਬਿਸਮਿਲਲਾ ਨੌਕਰਾਂ ਕਿਹੜੀ ਦਰਦਾਂ ਨਾਲ ਪਿਆ ਹਾਇ ਕਰ ਦਿਓ ਮਾਲਿਕ ਤੁਹਾਡੀ ਹਾਇ ਕਬੂਲ ਫਰਮਾਓ। ਇਰਾਨ ਦਾ ਇੱਕ ਜ਼ਵਾਰ ਆਈ ਬੱਡੂ ਗੱਲਾਂ ਤੋਂ ਬਾਅਦ ਇੱਕ ਵਹਿਣ ਕਰ ਰਹੀਆਂ ਬਜ਼ੁਰਗ ਬੈਠੇ ਅਤੇ ਉਹ ਕਰਬਲਾ ਗਿਆ ਮੌਲਾ ਦੀ ਦੀਵਾਰੀ ਵਾਸਤੇ ਅਤੇ ਉਹ ਜ਼ਰੀ ਕੁਹਾਨ ਨਾਲ ਲਾ ਕੇ ਆਖਾ ਮੌਲਾ ਮੇਰਾ ਭੈਰਾ ਬਿਮਾਰ ਹੈ ਅਤੇ ਦੁਆ ਮੰਗਣ ਆਇਆ ਮੌਲਾ ਮੇਰੇ ਭੈਰਾ ਨੂੰ ਸ਼ਿਫਾ ਮਿਲੇ। ਉਹ ਦੁਆ ਮੰਗ ਕੇ ਹੋਟਲ 'ਤੇ ਪਹੁੰਚਿਆ ਅਤੇ ਪਿੱਛੋਂ ਇਤਲਾਹ ਪਹੁੰਚੀ ਵੀ ਤੁਹਾਡਾ ਭੈਰਾ ਮਰ ਗਿਆ। ਉਹਨਾਂ ਕਦਮਾਂ 'ਤੇ ਬਜ਼ੁਰਗ ਵਾਪਸ ਗਿਆ ਇਵੇਂ ਮੌਲਾ ਦੀ ਜ਼ਰੀ ਕੁਹਾਨ ਨਾਲ ਲਾ ਕੇ ਪਿਆ ਦੇ ਮੌਲਾ ਗਿਣਨ 'ਤੇ ਸ਼ਿਫਾ ਆ ਮੈਂ ਮੇਰਾ ਭੈਰਾ ਮਰ ਗਿਆ ਹੈ ਮੌਲਾ ਅੱਜ ਦੇ ਬਾਅਦ ਮੈਂ ਤੇਰੇ ਸਲਾਮ 'ਤੇ ਨਾ ਹੱਸਾਂ ਅੱਜ ਦੇ ਬਾਅਦ ਮੈਂ ਤੇਰੇ ਸਲਾਮ 'ਤੇ ਨਾ ਹੱਸਾਂ। ਇਤਨਾ ਵੱਡਾ ਪਿੰਡਾਲ ਹੈ ਮੈਂ ਜਿੱਥੋਂ ਤੱਕ ਵੇਖ ਰਹੀ ਹਾਂ ਹਰ ਅੱਖ 'ਚ ਆਂਸੂ ਹੈ ਹਰ ਹੱਥ ਸੀਨੇ 'ਤੇ ਆਵੇ ਸੀ ਜੁਮਲੇ 'ਤੇ ਅੱਜ ਤੋਂ ਬਾਅਦ ਮੈਂ ਤੇਰੇ ਸਲਾਮ 'ਤੇ ਨਾ ਹੱਸਾਂ। ਜਿਹੜੀ ਉਹ ਅਗਲੀ ਗੱਲ ਕੀਤੀ ਹੈ ਉਹ ਆਖੇ ਮੌਲਾ ਤੇਰੇ ਸਲਾਮ 'ਤੇ ਵੀ ਨਾ ਹੱਸਾਂ ਅਤੇ ਤੇਰੀ ਧੀ ਦੇ ਸਲਾਮ 'ਤੇ ਮੈਂ ਸ਼ਾਮ ਹੀ ਨਾ ਵੈਸਾਂ। ਬਾ ਉੱਥੋਂ ਸਲਾਮ ਕਰਕੇ ਹੋਟਲ 'ਤੇ ਪਹੁੰਚਿਆ ਅਤੇ ਪਿੱਛੋਂ ਇਤਲਾਹ ਪਹੁੰਚੀ ਤੇਰਾ ਫਿਰਾ ਜ਼ਿੰਦਾ ਥੀ ਗਿਆ। ਕਿਤਨਾ ਮਾਤਮ ਕਰੇ ਤਾਂ ਜੁਮਲੇ ਦਾ ਹੱਕ ਦਾ ਹੁੰਦੇ ਉੱਥੇ ਹੀ ਵਾਪਸ ਆਇਆ ਜ਼ਰੀ ਕੁਹਾਨ ਨਾਲ ਲਾ ਕੇ ਪਿਆ ਦੇ ਮੌਲਾ ਮਾਫ਼ ਕਰ ਦੇ ਉੱਥੇ ਹੀ ਰੁਨਾ ਖਾਬ ਵਿੱਚ ਮੌਲਾ ਮਿਲੇ ਕਰੋੜ ਪਕਹਿ ਲਓ ਤਾਂ ਜ਼ਖਮੀ ਹਾਲਾਤ ਵਿੱਚ ਮੌਲਾ ਇਹਦੇ ਪਾਸੇ ਦੇਖ ਕੇ ਦਿਨ ਮੇਰਾ ਜ਼ਵਾਰ ਕੋਈ ਕਹਿੰਦੀਆਂ ਧੀਆਂ ਨਾਲ ਹੀ ਨਾਰਾਜ਼ ਹੋ ਰਿਹਾ। ਬਰਾਤ ਔਖੇ ਸਵਾਲ ਕਰੇਂਦੀ ਆਈ ਕਰਵਟ ਬਦਲਤੀ ਥੀ ਤੋ ਦੁੱਖ ਜਾਤੇ ਥੇ ਕਾਂ ਜਬ ਤਲਕ ਜ਼ਿੰਦਾ ਰਹੀ ਸੋਨੇ ਸੇ ਘਬਰਾਤੀ ਰਹੀ। ਬਰਾਤ ਔਖੇ ਸਵਾਲ ਕਰੇਂਦੀ ਆਈ ਸਜਾ ਦੇ ਪੱਖੀ ਕਿਨ ਪੇ ਵਹਿੰਦੇ ਨੇ ਵਹਿਣ ਰੋਜ਼ੀ ਦੀ ਤਲਾਸ਼ 'ਤੇ ਜਦੋਂ ਸ਼ਾਮ ਵੇਲੇ ਵੱਲਣਾ ਬਿਸਮਿਲਲਾ ਕੜੀ ਦਰਦਾਂ ਨਾਲ ਪਿਆ ਕਰ ਦਿਓ ਹੁਣ ਕਿਨ ਪੇ ਵਹਿੰਦੇ ਨੇ ਜਿਹੜੇ ਕੜੀਆ ਜਵਾਨ ਬੈਠੇ ਵਹਿਣ ਆਪਣੇ ਆਪਣੇ ਵਤਨਾਂ 'ਤੇ ਇਹ ਫਿਰਾ ਦੇ ਜ਼ੰਜੀਰ ਚੁੰਮਕਿਆ ਕਿਆ ਸਜਾਦ ਪੱਖੀ ਤਵੱਲੇ ਵਹਿੰਦੇ ਨੇ ਸ਼ਾਮ ਦੇ ਕੈਦੀ ਕਿੱਦਾਂ ਵਲਸੇਣ ਉਹ ਵੇਲੇ ਮੇਰਾ ਇਮਾਮ ਰੋਵਿਆ ਵਹਿਣ ਦਾ ਸਿਰ ਚੁੰਮਕਿਆ ਕਿਆ ਕੋਈ ਵੱਲੇ ਜਾਂ ਨਾ ਵੱਲੇ ਤੈਂ ਸ਼ਾਮ ਮਰਹਬਾ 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 ਬਿਸਮਿਲਲਾ। ਔਰ ਜਿਹੜੀ ਅਗਲੀ ਸੱਤਰ ਅੱਲਾ ਜ਼ਿੰਦਗੀ ਦਾ ਰਾਸ ਫਰਮਾਵੇ ਮੇਰੇ ਉਸਤਾਦ ਨੇ ਮੋਹਤਰਮ ਬਾਬਾ ਸੈਯਦ ਮੁਰਤਜ਼ਾ ਆਸ਼ਿਕ ਸ਼ਾਹ ਸਾਹਿਬ ਇਹ ਉਹਨਾਂ ਦੀ ਸੱਤਰ ਹੈ ਜਿੱਥਾਂ ਮੈਂ ਪੜ੍ਹਦਾ ਮੇਰੇ ਇਸੇ ਦੀ ਮਜਲਿਸ ਨਾਲ ਜੁਮਲਾ 'ਤੇ ਹੋ ਪੈਂਦੀ ਹੈ। ਇਹ ਫਿਰਾਦ ਜ਼ੰਜੀਰ ਚੁੰਮਕਿਆ ਦੀ ਸਜਾਦ ਜੱਡਾਂ ਬਾਜ਼ਾਰੇ ਸ਼ਾਮ ਵਿੱਚ ਲੋਕ ਮੇਰੇ ਕੋ ਮਰੇਂਦੇ ਆ ਤੂੰ ਅੱਖ ਬੰਦ ਕਿਉਂ ਕਰ ਵੇਦਾ ਜਿਹੜੇ ਧੀਆਂ ਵਾਲੇ ਬੈਠੇ ਹੋ ਸਜਾਦ ਅਦੇ ਆ ਕੀ ਵਜ੍ਹਾ ਤੂੰ ਬੰਦ ਕਰੇਂਦਾ ਮਤਾਂ ਬਾਬੇ ਕੁਆਦੀ ਹੋਵੇ ਸਜਾਦ ਦੇ ਧਾਰੀ ਆ ਹੋ ਮੇਰੇ ਕੋ ਮਰੇਂਦੇ ਰਹੇ ਸੁਣੇ ਸਰ ਤੇ ਹੱਥ ਮਾਰਾ ਉਹਦੀ ਵਜ੍ਹਾ ਕਿਆ ਹੈ ਕਰਬਲਾ ਵਾਲਿਆਂ ਦੇ ਸੀਨੇ ਜ਼ਖਮੀ ਹਨ ਸ਼ਾਮ ਵਾਲੀਆਂ ਦੇ ਸਰ ਬੜੀ ਰੋਵੇ ਆ ਭੂ ਰੋਵੇ ਆ ਤੇ ਰੋ ਕੇ ਗੱਲ ਕਿਹੜੀ ਆਖਿਆ ਇੱਕ ਦੀਵਾਰ ਵਾਸਤਾ ਦਿੱਤਾ ਸੀ ਅਮਲ ਪਈ ਦੱਸੇ ਨਾ ਕੋਈ ਦੁਆ ਕਬੂਲ ਨਾ ਪਈ ਹੁੰਦੀ ਹੋਈ ਬਹੁਤ ਵੱਡਾ ਅਮਲ ਹੈ ਕਿਹੜਾ ਵਾਸਤਾ ਦਿੱਤਾ ਸੀ ਦੁਆ ਦੇ ਹੱਥ ਆ ਕੇ ਕਿਸਮੇਰਾ ਅੱਲਾ ਤੇ ਕੋ ਵਾਸਤਾ ਹੈ ਹੁਸੈਨ ਦੀ ਮਾਂ ਦੀ ਖਾਲੀ ਵੱਲਣ ਦਾ ਅੱਜ ਮੈਂ ਕੋ ਬਾਬਾ ਮਿਲਾ ਮਸੂਮਾ ਰੁਨੀ ਤਾਂ ਬੀਬੀਆਂ ਰੁਨੀਆਂ ਜੈ ਲੈ ਬੀਬੀਆਂ ਰੁਨੀਆਂ ਤਾਂ ਜ਼ਿੰਦਾ ਨੇ ਸ਼ਾਮ ਹਲ ਗਿਆ ਬਸ ਇੱਕ ਮਰੇ ਪਾਸੇ ਇਹ ਕਮੀਨਾ ਬਿਸਤਰ ਟੁੱਟੇ ਅਰੇ ਜਲਦੀ ਕਰੋ ਸਜਾਦ ਕੁ ਮੇਰੇ ਦਰਬਾਰ ਵਿੱਚ ਗਿਣੋ ਮੌਲਾ ਸਜਾਦ ਬੇਸ਼ੁਮਾਰ ਸਾਰੇ ਕੋਈ ਲਾਂਤੀ ਦੇ ਦਰਬਾਰ ਵਿੱਚ ਆਏ ਇਹਦੇ ਸਜਾਦ ਇਹ ਕੌਣ ਰੋਂਦੀ ਹੈ ਸਜਾਦ ਇਹ ਕੌਣ ਰੋਂਦੀ ਹੈ ਬਾਕਰ ਦਾ ਬਾਬਾ ਠੱਡਾ ਸਾਹਿਬ ਭਰ ਕੇ ਦੇ ਕੋਈ ਹੀ ਕਰਾਉਂਦੀ ਹੈ ਕਹਿੰਦਾ ਨਾ ਚਾਹਵਾਂ ਇਹਦੇ ਨਹੀਂ ਜਿਹੜੀ ਹੈ ਬਾਬਾ ਕਰਕੇ ਰੋਂਦੀ ਹੈ ਇਹ ਕੌਣ ਹੈ
سیدہ دے میں غریب دی بھیڑ ہے اے دے سجاد کوئی طریقہ ہے جو تیری بھیڑ نہ روے میرے امام دے میرے بابے دا سر دے میں وعدہ کرے نا بس وین کر رہی ہاں ملن دے بعد نہ روسی اے دے سجاد تو وعدہ کرے نا جڑے کڑیل جوان بیٹھے ہو ماما دی جھولیاں تو آزاد آ رہا تو وعدہ کرے نا ملن دے بعد نہ روسی میرے امام دے ظالم سر دے تسی نہ ہوسی بولو نا میرے نال بسم اللہ نہ روسی بس سر چایا زندہ نلے پاسے ٹورا آخری لفظ وین کر رہی ہاں میرے تھوڑے سارے تے سوال ہے جائیں سر چایا ہویا ہے او پترے جے کچھ آیا ہویا ہے بولو نا یار مجلس کی بھائی نہیں ویندی تسا بولو صحیح او بابا ہے تے جنوں ملن پیا ویندا ہے بولو نا یار میں ادا ساری رات اتھے بہ کے روندے رہو تے جملے میری ذاکری چھ بڑا جملہ ہے ہی کوئی نا اے پیو دیاں رگا چورانتے پتر دیاں اکھاں چورا کے دل آ کیتا ہے کریں جے کو ملن پیا میں دے اونے کرنا ہے چوراتے مرحبا مرحبا بھائی جان تھوڑا جا مائک دا دسو اے مولا دا دوارا تعالی بھین پھر ادا کرا اے ہاتھ تو کھڑا مسافرا مہمانا کوئی جیڑا بھی غریب بندہ ہوئے نا تے او ہاتھ نہیں بندا میں تواڈے کو ہاتھ ہی وجہ تو بدھم جو پہلے وین تو رون نہ آوی تے اتنی ہائے چ کرے سی اتنی ہائے چ کرے سی جو نال ال مومن تری ہائے دا گواہ بن وجے کروڑ پکیا لو ہی طریقے نال میرے امام بابے دا سر چایا سر گھنا ہے زندہ نے شام وچ اے اس گھنا ہے جتا بھیڑ مٹی تے سدی پئی ہے اے ای طریقے نال میرے امام بابے دا سر چایا تے ایویں سر چا کے بھیڑ دے پاس دیکھ کے دے مسوما جاگ بابا ملن آیا ایویں مٹی تے سمدی گئی ہے بی بی آدھی سجا جن را نتھی میں تا بابے دا سر میرے سینے دے رکھ سجادہ دے مسوما رولا دیا میں بابا ملا آج بابا ملنا ہے مل دینے بی بی آدھی سجا آج دم دینے بس دے آسے میں دا بابا سفر تو لیا میں کو دے مسوما میں ڈاڈا تھک پیا میں دے سینے تے سام سجاد میں بابے دے سینے تے سم دیا ہے بابے دی تھکان دور ہو دیا ہے بی بی آدھی وقت بجل گیا ہے تجا بابا تھک لائی آج بھی مرحبا مرحبا جاؤ جاؤ سارے ماتما سے ہاتھ کروڑ پکیا لو بابے کا سر چایا سہانا لایا پہلا وین کر کے دیو بابا کی پال بابے دی تسی دیا اگلا وین کر کے دیو بابا تیرے ٹرن دی دے رہی نہ میں کو بے مار اگلا وین کر کے دیو بابا تیرے ٹرن دی دے رہی تیری بھیڑا دی چاول لٹک دیا لے ہوے شیا دہائے نہ کرے اگلا وین ایسا کی ٹینشن دی زمین ہل گئی ہے آ دیو بابا شام غریبا تیرا قاتل منگیا میں لہانا او دو دو سچے سب سگ دیا مرحبا مرحبا سارے سر دا پرسا پڑو جڑے وین کر کے روندے پے او حسین دے میری جی اور حال سنا آ دیو بابا انہاں دیواراں نال کھڑے دے آئے نا بابا جنہاں دے ٹھاوڑ دا خطرہ ہی حسین دے میری جی اور حال سنا اے وین جاویں تے میرے حصے دی منل سما گئی آ دیو بابا او پتر بیٹھے نہیں او دھیاں بیٹھے نہیں او نواں بیٹھے نہیں بابا تنی 57 سال دی عمر ہے بابا کوئی 4 سال دی بچی کتھے آئی ہے او بابا جنے مال سسانا او بابا میری قدر جھک گئی ہے او میری ختم کرو یار سارے او میری دی مرحبا مرحبا اتنے وین کی جس اکھاں نہیں کھلیا بھائی جا تھوڑا مائک دبا دے سو دکھا دیا وین سنانا چاہنا حسین دے میری جی اور حال سنا آئیے بابا تے کو درباراں دے حال دیتے نا تے کو بازاراں دے حال دیتے نا بابا تیری آنکھ نہیں کھلی ہن آنکھیں تے میں اپنے گواہ پیش کرا ہن میرے امام اکھاں پھالیاں سچے وی لکھے کھبے وی لکھے آ دے میری جی دونوں گواہ سرحان لایا سا رو گیا دیا رخسار گواہ
ਤਨ ਆ ਜਿਹੜੇ ਵੈਣ ਕਰਕੇ ਰੋਂਦੇ ਪਏ ਹੋ ਹੁਸੈਨਾ ਦੇ ਮੇਰੀ ਜੀ ਹੋਰ ਹਾਲ ਸੁਣਾ ਆਦੀ ਬਾਬਾ ਦੁੱਖ ਨਾ ਸੁਣ ਮਤਾ ਫੇੜਾ ਮਰਵਾਜ ਨਹੀਂ ਆ ਹੁਸੈਨਾ ਦੇ ਮੈਂ ਸਾਬਰ ਦੀਆਂ ਫੇੜਾ ਨਾ ਸਬਰ ਕਰੇ ਸੈਨ ਬਾਬੇ ਦਾ ਸਰਹਾ ਨ ਲਾਇਸ ਹਰੋ ਕੀ ਦੀਏ ਅੱਖਾਂ ਖੋਲ ਅਕਮਰ ਫਿਰਾ ਕਰਦਾ ਨਜ਼ਰ ਸੀ ਰਹੀ ਹੈ ਅੱਲਾਹ ਤਾਲਾ ਹੈ।